ਸਤਿ ਸ਼੍ਰੀ ਅਕਾਲ ਜੀ। ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦਾ ਆਗਾਜ਼ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੇਵਿਨ ਫਾਲਕਨ ਅਧਿਕਾਰਤ ਤੌਰ ਦੇ ਉੱਤੇ BC ਲਿਬਰਲ ਲੀਡਰਸ਼ਿਪ ਦੌਰ ਦੇ ਵਿੱਚ ਹੋਏ ਸ਼ਾਮਿਲ। ਫਾਲਕਨ ਮੋਹਰੇ BC ਲਿਬਰਲ ਨੂੰ ਮਜ਼ਬੂਤ ਕਰਨਾ ਹੋਵੇਗੀ ਵੱਡੀ ਚੁਣੌਤੀ। ਟਰਾਂਸਪੋਰਟ ਕੈਨੇਡਾ ਨੇ ਭਾਰਤ ਤੇ ਪਾਕਿਸਤਾਨ ਤੋਂ ਆਉਣ ਵਾਲੀਆਂ ਉਡਾਨਾਂ ਤੇ 1 ਮਹੀਨਾ ਹੋਰ ਵਧਾਈ ਪਾਬੰਦੀ। ਫਲਾਈਟ ਦੇ ਬੈਨ ਦੀ ਸ਼ੁਰੂਆਤ 22 ਅਪ੍ਰੈਲ ਤੋਂ ਹੋਈ ਸੀ। ਸਰੀ ਪੁਲਿਸ ਨੂੰ ਕਲੋਵਰਡੇਲ ਤੋਂ ਮਿਲੇ ਮਨੁੱਖੀ ਅੰਗ। ਇੱਕ ਵਿਅਕਤੀ ਨੂੰ ਕੀਤਾ ਗਿਆ ਕਾਬੂ। ਗੈਂਗ ਨਾਲ ਸੰਬੰਧਿਤ ਹੋਣ ਦੀ ਅਜੇ ਕੋਈ ਨਹੀਂ ਜਾਣਕਾਰੀ। ਖਬਰਾਂ ਵਿਸਥਾਰ ਦੇ ਨਾਲ। ਅਹਿਮ ਖਬਰ ਸਿਆਸਤ ਦੇ ਨਾਲ ਜੁੜੀ। ਕੇਵਿਨ ਫਾਲਕਨ ਜੋ ਅਧਿਕਾਰਤ ਤੌਰ ਦੇ ਉੱਤੇ BC ਲਿਬਰਲ ਲੀਡਰਸ਼ਿਪ ਦੌਰ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਤਕਰੀਬਨ ਇੱਕ ਦਹਾਕੇ ਬਾਅਦ 58 ਸਾਲਾ ਕੇਵਿਨ ਹੁਣ ਅਧਿਕਾਰਤ ਤੌਰ ਦੇ ਉੱਤੇ ਪਾਰਟੀ ਦੇ ਮੁਖੀ ਵਜੋਂ ਐਂਡਰਿਊ ਵਿਲਕਨਸਨ ਦੀ ਥਾਂ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਫਾਲਕਨ ਗੋਰਡਨ ਕੈਂਪਬੈਲ ਯੁੱਗ ਦਾ ਸਭ ਤੋਂ ਪ੍ਰਮੁੱਖ ਚਿਹਰਾ ਸੀ ਜੋ 2001 ਦੇ ਵਿੱਚ ਪਹਿਲੀ ਵਾਰ ਚੁਣੇ ਜਾਣ ਤੋਂ ਬਾਅਦ ਆਵਾਜਾਈ ਮੰਤਰੀ ਤੇ ਸਿਹਤ ਮੰਤਰੀ ਦੇ ਵਜੋਂ ਸੇਵਾਵਾਂ ਨਿਭਾ ਰਹੇ ਸੀ। ਕੈਂਪਬੈਲ ਦੇ ਛੱਡਣ ਤੋਂ ਬਾਅਦ ਫਾਲਕਨ ਉਸ ਦੀ ਥਾਂ ਲੈਣ ਦੇ ਲਈ ਪਸੰਦੀਦਾ ਨੇਤਾ ਸੀ, ਪਰ ਕ੍ਰਿਸਟੀ ਕਲਰਕ ਤੋਂ ਕੁਝ ਬੈਲਟ ਵੋਟਾਂ ਤੋਂ ਹਾਰ ਗਏ। ਫਿਰ ਉਹਨਾਂ ਕਲਰਕ ਦੀ ਕੈਬਨਿਟ ਦੇ ਵਿੱਚ ਡਿਪਟੀ ਪ੍ਰੀਮੀਅਰ ਦੇ ਤੌਰ ਦੇ ਉੱਤੇ ਵਿੱਤ ਮੰਤਰੀ ਦੇ ਵਜੋਂ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ। ਫਿਰ 2012 ਦੇ ਵਿੱਚ ਉਹਨਾਂ ਸਿਆਸਤ ਛੱਡ ਦਿੱਤੀ ਤੇ ਐਂਥਮ ਕੈਪੀਟਲ ਦੇ ਕਾਰਜਕਾਰੀ ਉਪ ਪ੍ਰਧਾਨ ਦੇ ਵਜੋਂ ਰੀਅਲ ਏਸਟੇਟ ਨਿਵੇਸ਼ ਉਦਯੋਗ ਦੇ ਵਿੱਚ ਵਾਪਸ ਪਰਤ ਆਏ। ਜਾਣਕਾਰੀ ਮੁਤਾਬਕ ਉਹਨਾਂ ਦੀ ਰਾਜਨੀਤੀ ਦੇ ਵਿੱਚ ਵਾਪਸੀ ਦੇ ਮੁੱਖ ਪ੍ਰੇਰਨਾ ਉਹਨਾਂ ਦੀਆਂ 2 ਬੇਟੀਆਂ ਜੋਸਫਿਨ ਤੇ ਰੋਜ਼ ਹੈ। ਫਾਲਕਨ 3 ਹੋਰ ਲੋਕਾਂ ਦੇ ਨਾਲ ਸ਼ਾਮਿਲ ਹੋਏ ਜਿਨ੍ਹਾਂ ਨੇ ਆਪਣੇ ਆਪ ਨੂੰ ਪਾਰਟੀ ਨੇਤਾ ਦੇ ਉਮੀਦਵਾਰ ਵਜੋਂ ਐਲਾਨਿਆ ਅਤੇ ਇਸ ਵਿੱਚ ਐਲਿਸਟ੍ਰੌਸ ਮਾਈਕਲ ਲੀ ਤੇ ਕਾਰੋਬਾਰੀ ਗੈਵਿਨ ਡਿਊ ਸ਼ਾਮਿਲ ਨੇ। 2020 ਦੀਆਂ ਚੋਣਾਂ ਦੇ ਵਿੱਚ ਲਿਬਰਲਾਂ ਤੇ ਮੈਟਰੋ ਵੈਨਕੂਵਰ ਦੀਆਂ ਆਪਣੀਆਂ 22 ਵਿੱਚੋਂ 12 ਸੀਟਾਂ ਜਿਹੜੀਆਂ ਨੇ ਉਹ ਗਵਾਈਆਂ, ਜਿਵੇਂ ਕਿ ਰਿਚਮੰਡ, ਲੈਂਗਲੀ, ਸਰੀ ਤੇ ਐਬਸਫੋਰਡ ਸਮੇਤ। ਯਾਨੀ ਕੁੱਲ ਮਿਲਾ ਕੇ ਉਹਨਾਂ ਨੂੰ ਸੂਬੇ ਭਰ ਦੇ ਵਿੱਚ ਸਿਰਫ 29 ਸੀਟਾਂ ਹੀ ਜਿੱਤੀਆਂ ਸੀ। ਸੋ ਇਸ ਵੇਲੇ ਕੇਵਿਨ ਫਾਲਕਨ ਦੇ ਲਈ BC ਲਿਬਰਲ ਨੂੰ ਮਜ਼ਬੂਤ ਸਥਿਤੀ ਦੇ ਵਿੱਚ ਲਗਾਉਣਾ ਇੱਕ ਵੱਡੀ ਚੁਣੌਤੀ ਸਾਬਿਤ ਹੋ ਸਕਦਾ ਹੈ। ਸੋ BC ਲਿਬਰਲ ਦੇ ਵਿੱਚ ਹੁਣ ਨਵੀਂ ਜੰਗ ਛਿੜ ਚੁੱਕੀ ਹੈ। ਇਸ ਲੀਡਰਸ਼ਿਪ ਦੌਰ ਦੇ ਵਿੱਚ ਕੇਵਿਨ ਫਾਲਕਨ ਸ਼ਾਮਿਲ ਹੋਏ ਨੇ ਜੋ ਲੰਬੇ ਸਮੇਂ ਤੋਂ ਲੀਡਰਸ਼ਿਪ ਦੇ ਲਈ ਅੱਗੇ ਆਉਣਾ ਚਾਹੁੰਦੇ ਸੀ। ਖੈਰ, ਐਂਡਰਿਊ ਵਿਲਕਨਸਨ ਦੇ ਜਾਣ ਤੋਂ ਬਾਅਦ ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਹੀ BC ਲਿਬਰਲ ਦੇ ਵਿੱਚ ਜਿਹੜਾ ਆਪਣੇ ਲੀਡਰ ਦੀ ਭਾਲ ਸ਼ੁਰੂ ਹੋ ਚੁੱਕੀ ਸੀ। ਫਿਲਹਾਲ ਕੇਵਿਨ ਫਾਲਕਨ ਦੇ ਮੂਹਰੇ ਚੁਣੌਤੀਆਂ ਕਈਆਂ ਨੇ ਜਿਸ ਸੰਬੰਧੀ ਉਹਨਾਂ ਵਿਸਥਾਰ ਦੇ ਨਾਲ ਸਾਡੀ ਟੀਮ ਦੇ ਨਾਲ ਗੱਲਬਾਤ ਵੀ ਕੀਤੀ। But what the NDP forget to say is that they opposed that bridge every step of the way. There would be no Portman Bridge if the NDP was in power, and people shouldn't forget that. So yes, I have a tracker. Now, would you open up nominations and writings, or would star candidates be parachuted? Well, this is a very important question, because one of the things that I've committed to do, and I announced this on day one when I said I was going to be running for office, is that under Kevin Falcon's leadership, this party is going to reflect the broader community. And by that I mean I am personally going to go out and recruit competent, capable women, those from different ethnic backgrounds, those with, regardless of their sexual orientation, regardless of what their socioeconomic background is. If they share our values and the principles that we support in the BC Liberal Party, that a private sector driven economy is the best way to generate revenues for government to invest in first class public services, it's been at best very uneven, to be totally candid. I think the thing that bothers me the most is when you're involved in a global pandemic, trust is very important. And you build trust by sharing information and making sure that people understand you're doing your very best. And here is all the information as to why and how we're making our decisions. Instead, what we've seen from the NDP is they've been hiding information. They've not been sharing information that, frankly, would have been very, very helpful in Surrey, where we do have multi-generational families living in homes. And that the spread of COVID was moving much more rapidly through the communities, through the schools, and yet the government was hiding that information from the public. That's not helpful. That breeds distrust. And I think that's very unfortunate. And the other thing I would just say, finally, Suki, is just look at the response. They just came out with a $50 million fund to help the tourism sector. It is 15 months into this pandemic, and only now they're coming out with a pittance to help this sector that's been so impacted.
And then they come out and say that it cannot even apply to Gurdwaras that may want to apply for Vaisakhi funding because they've been hit very hard too. This pandemic has affected everybody. And they're saying you don't even get a chance to apply. And I think that's really inappropriate too. So I just think that through every pandemic, they've been fumbling and bumbling and creating a lack of confidence, a lack of trust. And that's too bad. ਅੱਗੇ ਵਧਦੇ ਹਾਂ। ਸਰੀ ਆਰਸੀਐਮਪੀ ਨੂੰ ਕਲੋਵਰਡੇਲ ਇਲਾਕੇ ਦੇ ਵਿੱਚ ਕੁਝ ਮਨੁੱਖੀ ਅੰਗ ਮਿਲੇ ਨੇ। ਪੁਲਿਸ ਨੇ ਜਾਣਕਾਰੀ ਦਿੰਦੇ ਕਿਹਾ ਹੈ ਕਿ ਉਹਨਾਂ ਨੂੰ ਸ਼ੁੱਕਰਵਾਰ ਸਵੇਰੇ 4 ਵਜੇ ਤੋਂ ਬਾਅਦ 48 ਐਵੇਨਿਊ ਤੇ 168 ਸਟਰੀਟ ਦੇ ਅੱਗ ਲੱਗਣ ਦੀ ਜਾਣਕਾਰੀ ਮਿਲੀ। ਸਰਜੈਂਟ ਐਲੀਨੋਰ ਸਟੋਰਕੋ ਨੇ ਕਿਹਾ ਕਿ ਇੱਕ ਪਾਸੇ ਲੱਗੀ ਛੋਟੀ ਜਿਹੀ ਅੱਗ ਦੇ ਕੋਲ ਸਾਡੇ ਪੁਲਿਸ ਅਫਸਰਾਂ ਨੂੰ ਮਨੁੱਖੀ ਅੰਗ ਮਿਲੇ ਨੇ। ਉਹਨਾਂ ਪੁਸ਼ਟੀ ਕੀਤੀ ਹੈ ਕਿ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਘਟਨਾ ਲੋਅਰ ਮਿਨਲੈਂਡ ਨਾਲ ਸੰਬੰਧਿਤ ਹੈ। ਆਈ ਹਿਟ ਇਨਵੈਸਟੀਗੇਸ਼ਨ ਟੀਮ ਦਾ ਇਹ ਕਹਿਣਾ ਹੈ ਕਿ ਇੱਕ ਵਿਅਕਤੀ ਨੂੰ ਸਵੇਰੇ 5 ਵਜੇ ਨਿਊਟਨ ਦੇ ਇੱਕ ਘਰ ਦੇ ਵਿੱਚ ਕਤਲ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਪੀੜਤ ਦੇ ਬਾਰੇ ਦੇ ਵਿੱਚ ਹੋਰ ਜਾਣਕਾਰੀ ਤਾਂ ਨਹੀਂ ਦਿੱਤੀ ਗਈ, ਪਰ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਉਹਨਾਂ ਦੀ ਪਛਾਣ ਕਰ ਲਈ ਗਈ ਹੈ। ਸਟਾਰਕੋ ਨੇ ਹਾਲਾਂਕਿ ਇਹ ਵੀ ਕਿਹਾ ਕਿ ਜਾਂਚ ਦੇ ਆਧਾਰ ਦੇ ਉੱਤੇ ਹੁਣ ਪਤਾ ਚੱਲੇਗਾ ਕਿ ਇਹ ਲੋਕਾਂ ਦੇ ਨਾਲ ਸੰਬੰਧਿਤ ਹੈ ਜਾਂ ਫਿਰ ਜਿਹੜੇ ਗਿਰੋਹ ਦੇ ਨਾਲ ਚੱਲ ਰਹੇ ਨੇ, ਗਿਰੋਹ ਸਰਗਰਮੀਆਂ ਦੇ ਵਿੱਚ ਤੇਜ਼ੀ ਫੜ ਰਹੇ ਨੇ, ਉਸ ਦੇ ਨਾਲ ਸੰਬੰਧਿਤ ਹੈ। ਫਿਲਹਾਲ ਇਸ ਦੀ ਬਾਰੀਕੀ ਦੇ ਨਾਲ ਜਾਂਚ ਚੱਲ ਰਹੀ ਹੈ। ਜਿਹੜੇ ਖਾਸ ਕਰਕੇ ਭਾਰਤੀ ਤੇ ਪਾਕਿਸਤਾਨ ਤੋਂ ਆਉਣ ਵਾਲੇ ਲੋਕ ਸੀ ਉਹ ਫਲਾਈਟਾਂ ਦੀ ਉਡੀਕ ਕਰ ਰਹੇ ਸੀ, ਜਾਣ ਵਾਲੇ ਵੀ ਤੇ ਆਉਣ ਵਾਲੇ। ਉਹਨਾਂ ਲਈ ਇਹ ਖਬਰ ਹੈ, ਭਾਰਤ ਪਾਕਿਸਤਾਨ ਤੋਂ ਆਉਣ ਵਾਲੀਆਂ ਸਿੱਧੀਆਂ ਫਲਾਈਟਾਂ ਅਜੇ ਵੀ ਬੰਦ ਰਹਿਣਗੀਆਂ। ਇਸ ਤੇ ਲੱਗੇ ਬੈਨ ਨੂੰ 22 ਜੂਨ ਦੇ ਤੱਕ ਵਧਾ ਦਿੱਤਾ ਗਿਆ। ਇਸ ਫਲਾਈਟ ਬੈਨ ਦੀ ਜਿਹੜੀ ਸ਼ੁਰੂਆਤ ਹੈ ਉਹ 22 ਅਪ੍ਰੈਲ ਤੋਂ ਹੋਈ ਸੀ। ਫੈਡਰਲ ਸਰਕਾਰ ਨੇ ਅਜੇ ਇਸ ਬੈਨ ਨੂੰ ਬਰਕਰਾਰ ਰੱਖਣ ਦੇ ਲਈ ਕਿਹਾ ਤੇ ਉਹਨਾਂ ਕਿਹਾ ਕਿ ਜਦੋਂ ਤੱਕ ਕੋਵਿਡ ਮਾਮਲਿਆਂ ਜਾਂ ਬਾਕੀ ਵੇਰੀਐਂਟ ਦੇ ਮਾਮਲੇ ਜਿਹੜੇ ਨੇ ਉਹਨਾਂ ਨੂੰ ਠੱਲ ਨਹੀਂ ਪੈਂਦੀ ਅਤੇ ਇਹਨਾਂ ਦੇਸ਼ਾਂ ਦੇ ਵਿੱਚ ਰੁਕ ਨਹੀਂ ਜਾਂਦੇ, ਉਦੋਂ ਤੱਕ ਉਡਾਨਾਂ ਦੇ ਉੱਤੇ ਪਾਬੰਦੀ ਬਰਕਰਾਰ ਰਹੇਗੀ। ਟਰਾਂਸਪੋਰਟ ਕੈਨੇਡਾ ਦੇ ਵੱਲੋਂ ਭਾਰਤ ਤੇ ਪਾਕਿਸਤਾਨ ਤੋਂ ਆਉਣ ਵਾਲੀਆਂ ਸਿੱਧੀਆਂ ਫਲਾਈਟਸ ਦੇ ਅੱਗੇ ਲੱਗੇ ਬੈਨ ਨੂੰ ਇੱਕ ਹੋਰ ਮਹੀਨੇ ਲਈ ਵਧਾ ਦਿੱਤਾ ਗਿਆ ਹੈ। ਇਸ ਫਲਾਈਟ ਬੈਨ ਦੀ ਸ਼ੁਰੂਆਤ 22 ਅਪ੍ਰੈਲ ਤੋਂ ਹੋਈ ਸੀ। ਉਸ ਵੇਲੇ ਇੱਕ ਮਹੀਨੇ ਦੇ ਲਈ ਇਹ ਬੈਨ ਲਗਾਇਆ ਗਿਆ ਸੀ। ਇਸ ਬਾਰੇ ਅਧਿਕਾਰਤ ਵੈਬਸਾਈਟ ਤੇ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ। ਦੇਸ਼ ਦੇ ਟਰਾਂਸਪੋਰਟ ਮੰਤਰੀ ਉਮਰ ਅਲ ਘਬਰਾ ਨੇ ਅੱਜ ਸਵੇਰ ਦੇ ਇੱਕ ਨਿਊਜ਼ ਕਾਨਫਰੰਸ ਦੌਰਾਨ ਇਸ ਦੀ ਜਾਣਕਾਰੀ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਦੋਵਾਂ ਦੇਸ਼ਾਂ ਦੇ ਵਿੱਚ ਵਾਇਰਸ ਸੰਕਰਮਣ ਦੀ ਦਰ ਕਾਫੀ ਵਧੀ ਹੋਈ ਹੈ ਤੇ ਇਹਨਾਂ ਦੇਸ਼ਾਂ ਤੋਂ ਫਲਾਈਟਸ ਤੇ ਬੈਨ ਲਗਾਉਣਾ ਦੇਸ਼ ਵਾਸੀਆਂ ਦੇ ਬਚਾਅ ਲਈ ਜ਼ਰੂਰੀ ਹੈ। ਇਹ ਫਲਾਈਟ ਸੰਬੰਧੀ ਬੈਨ ਹੁਣ 21 ਜੂਨ ਤੱਕ ਲਈ ਵਧਾ ਦਿੱਤਾ ਗਿਆ। ਬੀਤੇ ਮਹੀਨੇ ਇਸ ਬੈਨ ਨੂੰ ਲਾਗੂ ਕਰਨ ਤੋਂ ਬਾਅਦ ਦੇਸ਼ ਦੇ ਵਿੱਚ ਪਹੁੰਚ ਰਹੀਆਂ ਕੌਮਾਂਤਰੀ ਫਲਾਈਟਸ ਤੇ ਕੋਵਿਡ-19 ਮਾਮਲਿਆਂ ਦੇ ਵਿੱਚ ਕੁਝ ਗਿਰਾਵਟ ਵੀ ਦਰਜ ਕੀਤੀ ਗਈ। B1617 ਵੇਰੀਐਂਟ ਦੀ ਪਛਾਣ ਕੈਨੇਡਾ ਤੇ ਹੋਰ ਦੇਸ਼ਾਂ ਦੇ ਵਿੱਚ ਕੀਤੀ ਗਈ ਤੇ ਸੰਘੀ ਸਰਕਾਰ ਨੇ ਵੇਰੀਐਂਟ ਦੇ ਫੈਲਣ ਤੇ ਚਿੰਤਾ ਦਾ ਕਾਰਨ ਇਸ ਨੂੰ ਦੱਸਿਆ ਕਿ ਸ਼ੁਰੂਆਤੀ ਯਾਤਰਾ 22 ਅਪ੍ਰੈਲ ਨੂੰ ਐਲਾਨੀ ਗਈ ਸੀ। ਐਲਗਾਪਰਾ ਨੇ ਕਿਹਾ ਕਿ ਸਾਡੇ ਸ਼ੁਰੂਆਤੀ ਫੈਸਲਾ ਜਨਤਕ ਸਿਹਤ ਦੇ ਆંકੜਿਆਂ ਦੇ ਆਧਾਰ ਤੇ ਹੀ ਟੁਕਦਾ ਹੈ। ਉਹਨਾਂ ਕਿਹਾ ਕਿ ਆંકੜਿਆਂ ਨੇ ਭਾਰਤ ਤੇ ਪਾਕਿਸਤਾਨ ਦੋਵਾਂ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਲਈ ਬਹੁਤ ਜ਼ਿਆਦਾ ਸੰਕਰਮਣ ਸੰਕੇਤ ਦਰਸਾਇਆ ਸੀ ਤੇ ਇਹ ਫੈਸਲਾ ਹੋਇਆ ਸੀ। ਜਿਵੇਂ ਕਿ ਅਸੀਂ ਕੈਨੇਡੀਅਨ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਉਹਨਾਂ ਦੀ ਸਿਹਤ ਤੇ ਸੁਰੱਖਿਆ ਲਈ ਜੋ ਵੀ ਕਰ ਸਕਦੇ ਹਾਂ ਉਹ ਕਰਾਂਗੇ। ਹਾਲਾਂਕਿ ਉਹਨਾਂ ਕਿਹਾ ਕਿ ਕੋਵਿਡ-19 ਦੇ ਕੌਮਾਂਤਰੀ ਉਡਾਨਾਂ ਦੇ ਆਉਣ ਤੇ ਸਕਾਰਾਤਮਕ ਮਾਮਲਿਆਂ ਦੇ ਵਿੱਚ ਕਮੀ ਆਈ ਹੈ ਕਿਉਂਕਿ ਇਹ ਪਾਬੰਦੀ ਲਾਗੂ ਕੀਤੀ ਗਈ ਸੀ। ਮਹਾਮਾਰੀ ਦੇ ਕਾਰਨ ਸਾਡੀ ਸਿਹਤ ਪ੍ਰਣਾਲੀ ਤੇ ਅਜੇ ਵੀ ਵੱਧਦਾ ਦਬਾਅ ਹੈ, ਇਸ ਲਈ ਸਾਨੂੰ ਚੌਕੰਨੇ ਰਹਿਣਾ ਚਾਹੀਦਾ ਹੈ। ਫੈਡਰਲ ਸਰਕਾਰ ਦੇ ਆંકੜਿਆਂ ਨੇ ਦਿਖਾਇਆ ਹੈ ਕਿ ਯਾਤਰਾ ਪਾਬੰਦੀ ਨੇ ਘੱਟੋ ਘੱਟ ਕੈਨੇਡਾ ਵਿੱਚ ਕੋਵਿਡ-19 ਮਾਮਲਿਆਂ ਦੀ ਆਮਦ ਨੂੰ ਘਟਾਉਣ ਦੇ ਵਿੱਚ ਸਹਾਇਤਾ ਕੀਤੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਨਵੀਂ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਕੈਨੇਡਾ ਦੇ ਵਿੱਚ ਘਰਾਂ ਦੀਆਂ ਕੀਮਤਾਂ ਭਵਿੱਖ ਦੇ ਵਿੱਚ ਨਹੀਂ ਘਟਣਗੀਆਂ। ਇਸ ਦੇ ਬਾਅਦ ਐਨਡੀਪੀ ਪਾਰਟੀ ਦੇ ਆਗੂ ਜਗਮੀਤ ਸਿੰਘ ਦੇ ਵੱਲੋਂ ਇੱਕ ਵਾਰ ਮੁੜ ਫੈਡਰਲ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਹਾਊਸਿੰਗ ਦੇ ਵਿੱਚ ਸਿੱਧਾ ਨਿਵੇਸ਼ ਕੀਤਾ ਜਾਵੇ ਤਾਂ ਜੋ ਫਸਟ ਟਾਈਮ ਹੋਮ ਬਾਇਰਜ਼ ਨੂੰ ਅਫੋਰਡੇਬਲ ਹਾਊਸ ਮਿਲ ਸਕਣ। ਇਹਨਾਂ ਲਿਬਰਲ ਸਰਕਾਰ ਦੇ ਉੱਤੇ ਸਿਰਫ ਦਾਅਵੇ ਕਰਨ ਦੇ ਦੋਸ਼ ਲਗਾਏ। The problem, what we're going through right now in terms of a global pandemic and the COVID-19 crisis is not the only crisis we're dealing with. Before the pandemic, we heard from so many people who said their biggest worry was they could not find a place to live. And if you think about finding a place to call home, it is probably one of the most important things in your life. If you don't have a home, every next step in your life, building a family, finding a partner, everything else seems impossible without having a place to call home. It gives you that security, that place to start from. And the reality is, before the pandemic hit, people couldn't find a place to call home. People couldn't buy a home. They couldn't even imagine renting a place they could afford. And now the crisis has made it only worse. So this is a crisis that has not gone away. The pandemic has made this crisis even worse. And we're talking about all people from all walks of life, whether they're young professionals with a decent salary, people who've got low income, people with no income, the homeless, everyone is struggling. And that's why it's so important. And that's why we are committed to finding a solution.
And what we've seen, and Jenny pointed this out, the Liberals have talked a lot about housing, have made announcements on housing, but it hasn't made people's lives better. When it comes down to it, people still can't find a place to call home. The housing crisis is still out of control, and there aren't really any solutions for people. And we've got to change that. It's not enough to just talk about housing or to declare it's a crisis. We want to see real action to actually get people a place to call home. So we're going to propose two real major solutions, two-pronged approach to this problem. One, we know that there's speculation driving up the cost of housing. So we need to get at that speculation. And so what we're proposing at the national level is a tax on foreign investment to discourage foreign investors from putting their money into the Canadian housing market like it's a stock market and to try to make money off it, to commodify it. We want people to be able to have a place to call home, not to use the housing market like a commodities market. The second thing is we know that money laundering, while in BC it's something that people are more aware of, money laundering is directly increasing pressures on housing, and we need to tackle that. And the best place to do that is at the federal level. And then it comes to housing. We want to look at this difficult time that we're going through and look forward to a recovery where housing is at the heart of the recovery. We can create incredible jobs in communities and we can build more housing. We want to see a massive, significant, substantial investment into housing. ओंटारियो सरकार दे वल्लों रीओपनिंग संबंधी फ्रेमवर्क साझा कीता गया है। इस ते बोलदियां विरोधी धिर ने दोष लगाया है कि पहलां भी प्रीमियर दे वल्लों साइंस टेबल नूं अखों परोखे करके सब कुछ खोलिया गया है ते फिर खेड ग्राउंड बंद करके प्रोविंस नूं पुलिस स्टेट दे वल धक्किया गया है। विरोधी धिर दे अनुसार इसे कारण प्रोविंस वासी तीजी वेव दे नाल जुझे। सेहत मंत्री क्रिस्टी एलियट दे वल्लों इन्हां दोषां नूं निराधार दस्सिया गया, जिन्हां दावा कीता कि सरकार साइंस टेबल दियां हदायतां अनुसार काम कर रही है। Has a terrible record on reopening. We'll remember back in the fall, they brought forward their color-coded framework in which the metrics that they utilized were 4 times higher than what the experts recommended. Back in February, the science table predicted that if the government rushed the reopening and didn't put in place extra public health precautions, that we would be in a very terrible situation. They predicted disaster, and lo and behold, the Premier ignored their advice and walked us right into this brutal third wave. In April, the Premier decided to close playgrounds and bring a police state into Ontario instead of giving us paid sick days for our essential workers. That's not what the science tables recommended. And now, apparently, there's been another marathon cabinet battle underway. Will this Premier commit this time to not rely on buddies and lobbyists and stakeholders in his decision-making, but actually listen to the science? Order. Minister of Health, reply. Mr. Speaker, well, since the beginning of this pandemic, our government's top priority has been the health and well-being of the people of Ontario. And since the arrival of the more transmissible variants to the province, which was actually what did lead to the third wave, we've continued to take the necessary actions to control the spread. But we continue to rely on the advice and recommendations of our Chief Medical Officer of Health, our Public Health Measures Table, and many other medical experts to review the science and the data and the clinical evidence to provide us with advice and recommendations on when we can safely start to reopen the province, when the time is right, because there are many factors that need to be considered, including the numbers of the cases that we're seeing in the province, what's happening with hospitalizations, new hospitalizations, as well as ICU rates, the R rate, public health system capacity, and of course the rate of vaccinations, which are going extremely well. We've now vaccinated over 7.5 million people in the province of Ontario. That's very good news. Final supplementary. The problem is they don't take the experts' advice. They don't take the advice. We cannot get this wrong again. It is important to get it right. Parents want their kids back in school. NDP ਪਾਰਟੀ ਦੀ MPP ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ ਗਿਆ ਕਿ ਕੈਨੇਡੀਅਨ ਸੈਂਟਰ ਫॉर ਪਾਲਿਸੀ ਦੇ ਵੱਲੋਂ ontario ਸਰਕਾਰ ਨੂੰ ਸਲਾਹ ਦਿੱਤੀ ਗਈ ਹੈ ਕਿ ਲੌਂਗ ਟਰਮ ਕੇਅਰ ਹੋਮਸ ਦੇ ਵਿੱਚੋਂ ਪ੍ਰਾਈਵੇਟ ਪਲੇਅਰ ਜਿਹੜੇ ਨੇ ਉਹ ਕੱਢੇ ਜਾਣ ਤਾਂ ਜੋ ਸੁਧਾਰ ਹੋ ਸਕਣ ਅਤੇ
ਪ੍ਰੋਫਿਟ ਦੀ ਥਾਂ ਸਹੀ ਢੰਗ ਦੇ ਨਾਲ ਸੀਨੀਅਰਸ ਦੀ ਦੇਖਭਾਲ ਹੋ ਸਕੇ। ਸਾਰਾ ਸਿੰਘ ਨੇ ਸਵਾਲ ਕੀਤਾ ਕਿ ਸਰਕਾਰ ਇਹਨਾਂ ਰეკਮੈਂਡੇਸ਼ਨਸ ਨੂੰ ਮੰਨੇਗੀ ਜਾਂ ਨਹੀਂ। ਸਰਕਾਰ ਨੇ ਦਾਅਵਾ ਕੀਤਾ ਹੈ ਕਿ ਵੱਡੇ ਸੁਧਾਰ ਲੌਂਗ ਟਰਮ ਕੇਅਰ ਸੈਂਟਰਸ ਦੇ ਵਿੱਚ ਕੀਤੇ ਗਏ ਨੇ ਅਤੇ ਸਰਕਾਰ ਲਗਾਤਾਰ ਇਸ ਖੇਤਰ ਦੇ ਵਿੱਚ ਅੱਗੇ ਵੀ ਕੰਮ ਕਰ ਰਹੀ ਹੈ। Speaker, this morning the Canadian Centre for Policy Alternatives released a new report that calls on this government to commit to ending private for-profit long-term care in Ontario. The report notes that the main focus for private long-term care operators is making a profit for themselves and their shareholders. And they're willing to cut corners if that means bigger profits for them. We've seen this clearly throughout the pandemic, with many homes withholding PPE and not paying their PSWs and frontline workers a livable wage. Speaker, the main focus of anyone in seniors care should be making sure seniors are safe and healthy. But that's not what's happening here in Ontario. And that's why the COVID-19 death rate in for-profit homes was twice the rate of non-profit homes and 5 times the rate of publicly owned homes, Speaker. My question through you to the Premier is, will the Conservatives let this report and recommendations sit on the shelf yet again, like all the other advice they've been given, or will they take responsibility, take action, and take the profit out of long-term care? To reply, the government has stated. Thank you very much, Mr. Speaker. Of course, we started taking action from day one when we were elected, Mr. Speaker. We didn't need reports to tell us that we needed to make some significant investments into long-term care. That is why, of course, we started immediately back in 2018 to build long-term care beds. Look, I've said on a number of occasions, Mr. Speaker, the fact that the previous Liberal administration only built some 600 beds over the time that they were in office is completely unacceptable. There were 4 previous Liberal administrations that did nothing to build out long-term care, did nothing to refurbish some of the older homes, did nothing for staffing strategy. Look, what we're doing is putting 2,000 new nurses in stream, 27,000 new PSWs, 30,000 additional spaces, Mr. Speaker. This is an incredible step on our way to ensuring that every resident of long-term care gets 4 hours of care, a North American level of care, leading level of care, Mr. Speaker. We're well on our way to the best system in North America, and I hope the members opposite will support us on that. A supplementary question. Speaker, it's not just New Democrats and everyday Ontarians who are calling for an end to for-profit, big corporate long-term care, a clear legacy of the Liberal government and Conservative government. ਅਖੀਰ ਦੇ ਵਿੱਚ ਦੇਖਦੇ ਹਾਂ ਕੁਲਮੀਤ ਸਿੰਘ ਸੰਘਾ ਦੀ ਐਡਮਿੰਟਨ ਤੋਂ ਖਾਸ ਅਪਡੇਟ। ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੁਝ ਖਬਰਾਂ ਲੈ ਕੇ ਐਡਮਿੰਟਨ ਸ਼ਹਿਰ ਤੋਂ ਤੁਹਾਡੇ ਲਈ ਹਾਜ਼ਰ ਹੋਇਆ ਹਾਂ। ਪਹਿਲੀ ਖਬਰ ਤਾਂ ਇਹ ਹੈ ਕਿ ਪਿਛਲੇ ਜਦੋਂ ਦੇ UCP ਸਰਕਾਰ ਨੇ ਵਾਗਡੋਰ ਸੰਭਾਲੀ ਆ ਅਲਬਰਟਾ ਦੀ, ਉਦੋਂ ਇੱਕ ਇਨਕੁਆਇਰੀ ਆਰੰਭੀ ਗਈ ਸੀਗੀ, ਕਿਉਂਕਿ ਜੇਸਨ ਕੈਨੀ ਹੋਰਾਂ ਨੇ ਇਲੈਕਸ਼ਨ ਕੈਂਪੇਨ ਦੇ ਦੌਰਾਨ ਵਾਅਦਾ ਕੀਤਾ ਸੀ ਵੀ ਇੱਥੇ ਬਹੁਤ ਸਾਰੀਆਂ ਅਜਿਹੀਆਂ NGOs ਹੈਗੀਆਂ, ਜਥੇਬੰਦੀਆਂ ਜਿਹੜੀਆਂ ਆਇਲ ਦੇ ਬਾਰੇ ਗਲਤ ਗੱਲਾਂ ਬਾਤਾਂ ਲੋਕਾਂ ਦੇ ਵਿੱਚ ਫੈਲਾਉਂਦੀਆਂ ਨੇ। ਅਤੇ ਉਹ ਇਨਕੁਆਇਰੀ ਚੱਲ ਰਹੀ ਆ। ਪਿਛਲੇ ਥੋੜ੍ਹੇ ਦਿਨ ਹੋਏ ਨੇ ਜਦੋਂ ਉਸ ਇਨਕੁਆਇਰੀ ਦੀ ਡੈਡਲਾਈਨ ਜਿਹੜੀ ਕਈ ਵਾਰੀ ਅਗਾਂਹ ਪਾ ਦਿੱਤੀ ਗਈ ਆ, ਹੁਣ ਜੁਲਾਈ 31 ਤੱਕ ਉਹਦੀ ਡੈਡਲਾਈਨ ਕੀਤੀ ਗਈ ਹੈ। ਪਰ ਅੱਜ ਇੱਕ ਖਬਰ ਇਹ ਆਈ ਹੈ ਕਿ ਜਿਸ ਵਿਅਕਤੀ ਨੇ ਜਿਹਦੇ ਕਰਕੇ ਜਾਂ ਜਿਹਦੀਆਂ ਗੱਲਾਂ ਲਿਖੀਆਂ ਹੋਈਆਂ ਕਰਕੇ ਇਹ ਇਨਕੁਆਇਰੀ ਆਰੰਭ ਹੋਈ ਸੀਗੀ, ਉਹਨੇ ਆਪਣੇ ਜੀ ਗੱਲਬਾਤ ਜਿਹੜੀ ਆ ਉਹ ਜੋ ਉਹਨਾਂ ਨੇ ਪਹਿਲਾਂ ਲਿਖੀ ਸੀ ਕਿਸੇ ਅਖਬਾਰ ਵਿੱਚ ਜਾਂ ਮੀਡੀਆ ਵਿੱਚ, ਉਹਦੇ ਤੋਂ ਪਿੱਛੇ ਹਟ ਗਿਆ। ਉਹਨਾਂ ਨੇ ਆਪਣੇ ਟਵੀਟ ਰਾਹੀਂ ਕੁਝ ਪੋਸਟ ਪਾਈਆਂ ਨੇ ਸੋਸ਼ਲ ਮੀਡੀਆ 'ਤੇ, ਜਿਨ੍ਹਾਂ ਦੇ ਉਹਨਾਂ ਨੇ ਕਿਹਾ ਵੀ ਮੇਰੇ ਪਾਸ ਇੱਦਾਂ ਦਾ ਕੋਈ ਵੀ ਸਬੂਤ ਨਹੀਂ ਹੈ ਜਿਹੜਾ ਇਹ ਗੱਲ ਸਾਬਤ ਕਰਦਾ ਹੋਵੇ ਕਿ ਅਲਬਰਟਾ ਦੇ ਤੇਲ ਨੂੰ ਨੁਕਸਾਨ ਪਹੁੰਚਾਉਣ ਲਈ ਜਿਹੜੀਆਂ ਬਾਹਰਲੀਆਂ ਔਰਗੇਨਾਈਜੇਸ਼ਨਸ ਹੈਗੀਆਂ ਵੀ ਉਹਨਾਂ ਨੂੰ ਪੈਸਾ ਬਾਹਰੋਂ ਮਿਲਦਾ ਸੀਗਾ, ਖਾਸ ਕਰਕੇ ਅਮਰੀਕਾ ਤੋਂ, ਅਤੇ ਉਹਦੇ ਨਾਲ ਕੈਨੇਡਾ ਦਾ ਨੁਕਸਾਨ ਹੋ ਰਿਹਾ ਸੀਗਾ। ਇਹ ਪਹਿਲਾਂ ਗੱਲ ਬਣਾ ਲਈ ਗਈ ਕਿ ਲਓ ਜੀ ਦੇਖੋ, ਬਾਹਰਲੀਆਂ ਜਿਹੜੀਆਂ ਕੁਝ ਜਥੇਬੰਦੀਆਂ ਹੈਗੀਆਂ ਉਹ ਇੱਥੇ ਲੋਕਾਂ ਨੂੰ ਪੈਸਾ ਦੇ ਰਹੀਆਂ ਨੇ, ਔਰ ਉਹ ਕਹਿੰਦੇ ਜੀ ਵੀ ਐਨਵਾਇਰਮੈਂਟ ਨੂੰ ਸੇਵ ਕਰਨ ਲਈ ਉਹ ਇਹ ਕੰਮ ਕਰ ਰਹੇ ਨੇ। ਪਰ ਜਦੋਂ ਕਿ ਉਹ ਕਹਿੰਦੀ ਵੀ ਇਹ ਲੋਕ ਅਮਰੀਕਾ ਦੀ ਆਇਲ ਇੰਡਸਟਰੀ ਨੂੰ ਹੈਲਪ ਕਰ ਰਹੇ ਸੀ ਇੱਕ ਕਿਸਮ ਦੇ, ਕਿਉਂਕਿ ਅਲਬਰਟਾ ਵਿੱਚ ਤੇਲ ਘੱਟ ਨਿਕਲ ਰਿਹਾ ਸੀ ਔਰ ਅਮਰੀਕਾ ਦੇ ਵਿੱਚ ਤੇਲ ਜਿਹੜਾ ਸੀ ਉਹ ਜ਼ਿਆਦਾ ਨਿਕਲ ਰਿਹਾ ਸੀਗਾ,
ਤੇ এনवायरमेंट ਦੀ ਕੋਈ ਹੈਲਪ ਨਹੀਂ ਸੀ ਹੋ ਸਕਦੀ। ਪਰ ਹੁਣ ਉਹਨੇ ਅੱਜ ਇਹ ਗੱਲ ਮੰਨ ਲਈ ਹੈ ਜੀ ਵੀ ਉਹ ਕਹਿੰਦੀ ਵੀ ਮੇਰੇ ਪਾਸ ਕੋਈ ਵੀ ਇੱਦਾਂ ਦਾ ਸਬੂਤ ਨਹੀਂ ਹੈ ਜਿਹੜਾ ਇਹ ਗੱਲ ਪ੍ਰੂਵ ਕਰੇ ਕਿ ਉਹਨਾਂ ਜਥੇਬੰਦੀਆਂ ਨੂੰ ਬਾਹਰੋਂ ਪੈਸਾ ਜਿਹੜਾ ਦਿੱਤਾ ਗਿਆ ਸੀ ਜਾਂ ਅਮਰੀਕਾ ਵਾਲਿਆਂ ਨੇ ਜਿਹੜਾ ਵੀ ਇਹ ਇਨਫਲੂਐਂਸ ਕਰਨ ਲਈ ਉਹਨਾਂ ਜਥੇਬੰਦੀਆਂ ਨੂੰ ਪੈਸਾ ਦਿੱਤਾ ਸੀਗਾ। ਸੋ ਉਹ ਗੱਲ ਦੇਖੋ ਜੀ, ਹੁਣ ਜਿਹੜੀ ਇਨਕੁਆਇਰੀ ਚੱਲ ਰਹੀ ਹੈ ਜੇ ਤੇ $3.5 ਮਿਲੀਅਨ ਖਰਚ ਕੀਤਾ ਜਾਣਾ ਪ੍ਰੋਵਿੰਸ ਵੱਲੋਂ, ਉਹ ਇਨਕੁਆਇਰੀ ਹਜੇ ਚੱਲ ਰਹੀ ਹੈ। ਹੁਣ ਉਹਦੀ 31 ਜੁਲਾਈ ਦੀ ਜਿਹੜੀ ਹੈ ਜੀ ਡੇਟ ਪਈ ਹੋਈ ਹੈ। 31 ਜੁਲਾਈ ਨੂੰ ਉਹਨਾਂ ਨੇ ਆਪਣਾ ਜਿਹੜੀ ਹੈ ਸਾਰੀ ਰਿਪੋਰਟ ਸਰਕਾਰ ਨੂੰ ਦੇਣੀ ਆ। ਔਰ ਦੂਸਰਾ ਸਾਡੇ ਜੀ ਅਲਬਰਟਾ ਦੇ ਵਿੱਚ ਹੁਣ ਡਾਕਟਰ ਡੀਨਾ ਹਿੰਸ਼ਾ ਹੋਰਾਂ ਨੇ ਕੱਲ੍ਹ ਨਵੀਆਂ ਗਾਈਡਲਾਈਨਸ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਨੇ COVID-19 ਬਾਰੇ, ਜਿਹਦੇ ਪਰਟੀਕੁਲਰਲੀ ਜਿਹੜੇ ਕੁਆਰੰਟੀਨ ਰੂਲਸ ਹੈਗੇ ਆ ਉਹ ਐਕਚੁਅਲੀ ਸਾਰੇ ਲੋਕਾਂ ਨੂੰ ਚਾਹੀਦਾ। ਅਤੇ ਇਹ ਹੈ ਵੀ ਵੈਬਸਾਈਟ 'ਤੇ ਜਾ ਕੇ ਸਾਰੀ ਗੱਲਬਾਤ ਉਹ ਪੜ੍ਹ ਲੈਣ, alberta.ca/COVID-19 ਉਹਦੇ 'ਤੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਏਗੀ, ਕਿਉਂਕਿ ਉਹ ਬੜੀ ਡਿਟੇਲ ਦੇ ਵਿੱਚ ਗੱਲਬਾਤ ਹੈਗੀ ਹੈ ਜੀ ਵੀ ਜਿਹਦੇ ਇੱਕ ਟੀਕਾ ਲੱਗਾ ਹੋਇਆ ਉਹ ਹੁਣ ਉਹਨਾਂ ਦੇ ਮਤਲਬ ਜੇ ਫਰਜ਼ ਕਰੋ ਉਹਨਾਂ ਨੂੰ ਹੋ ਜਾਂਦਾ COVID-19 ਇਨਫੈਕਟ ਹੋ ਜਾਂਦੇ ਆ ਅਤੇ ਉਹਨਾਂ ਨੂੰ 10 ਦਿਨ ਦੀ ਆਈਸੋਲੇਸ਼ਨ ਕਰਨੀ ਪਵੇਗੀ, ਜਾਂ ਉਹ ਕਿਸੇ ਅਜਿਹੇ ਵਿਅਕਤੀ ਦੀ ਕੋਂਟੈਕਟ ਵਿੱਚ ਆਉਂਦੇ ਨੇ ਜਿਹਨੂੰ ਹੋਇਆ ਆ ਉਹ, ਅਤੇ ਉਹਦੇ ਲਈ ਵੀ ਉਹਨਾਂ ਨੂੰ ਕੁਆਰੰਟੀਨ ਜਿਹੜੀ ਹੈ ਜੀ 10 ਦਿਨ ਦੀ ਕਰਨੀ ਪਏਗੀ ਜਿਨ੍ਹਾਂ ਦੇ ਇੱਕ ਟੀਕਾ ਲੱਗਾ ਹੋਇਆ। ਅਤੇ ਜਿਨ੍ਹਾਂ ਦੇ 2 ਟੀਕੇ ਲੱਗੇ ਆ ਜਾਣੀ ਕਿ ਫੁੱਲੀ ਵੈਕਸੀਨੇਟਡ ਨੇ ਉਹਨਾਂ ਲਈ ਵੱਖਰੇ ਹੈਗੇ ਆ ਥੋੜ੍ਹੇ ਜਿਹਾ ਇਹਦੇ 'ਚ ਕਾਇਦੇ ਕਾਨੂੰਨ। ਉਹ ਕਹਿੰਦੇ ਵੀ ਜਿਹਦੇ 2 ਟੀਕੇ ਲੱਗੇ ਆ ਉਹ ਇਹ ਨਹੀਂ ਕਿ ਉਹ ਇਨਫੈਕਟ ਨਹੀਂ ਹੋ ਸਕਦਾ, ਉਹ ਮਤਲਬ ਉਹਨਾਂ ਦੇ ਚਾਂਸਿਸ ਬਹੁਤ ਘੱਟ ਜਾਂਦੇ ਆ। ਸੋ ਉਹਨਾਂ ਨੂੰ ਜਿਹੜੇ ਆਈਸੋਲੇਸ਼ਨ ਵਾਲੇ ਹੈਗੇ ਕਾਨੂੰਨ ਉਹ ਵੀ ਬਦਲੇ ਆ। ਸੋ ਇਸ ਕਰਕੇ ਤੁਸੀਂ ਸਾਰੇ ਉਹ ਜਿਹੜੀ ਵੈਬਸਾਈਟ ਆ alberta.ca/COVID-19 ਉਹਦੇ 'ਤੇ ਜਾ ਕੇ ਸਾਰੀ ਗੱਲਬਾਤ ਡਿਟੇਲ ਦੇ ਵਿੱਚ ਪੜ੍ਹ ਸਕਦੇ ਹੋ। ਔਰ ਤੀਸਰੀ ਖਬਰ ਇੱਕ ਸਾਡੇ ਆ ਰਹੀ ਹੈ ਜੀ, ਉਹ ਇਹ ਆ ਕਿ ਅਲਬਰਟਾ ਦੇ ਵਿੱਚ ਬੜੇ ਸਾਲ ਪਹਿਲਾਂ ਇਹ ਸ਼ਾਹ ਕਮਿਊਨੀਕੇਸ਼ਨ ਨਾਂ ਦੀ ਕੰਪਨੀ ਆਰੰਭੀ ਗਈ ਸੀਗੀ, ਔਰ ਉਹ ਫਰੀडम ਮੋਬਾਈਲ ਵੀ ਜਿਹੜਾ ਜੀ ਰਨ ਕਰਦੇ ਆ। ਅਤੇ ਹੁਣ ਕੱਲ੍ਹ ਉਹਨਾਂ ਦੇ ਸ਼ੇਅਰ ਹੋਲਡਰਸ ਨੇ ਵੋਟਾਂ ਪਾਈਆਂ ਨੇ, ਔਰ ਓਵਰਵੈਲਮਿੰਗਲੀ ਯਾਨੀ ਕਿ ਜ਼ਿਆਦਾ ਜਿਹੜੇ ਉਹਨਾਂ ਦੇ ਸ਼ੇਅਰ ਹੋਲਡਰ ਹੈਗੇ ਆ ਉਹਨਾਂ ਨੇ ਕਿਹਾ ਵੀ ਹਾਂ ਇਹ ਕੰਪਨੀ ਨੂੰ ਜਿਹੜੀ ਰੋਜਰਸ ਹੈਗੀ ਆ ਉਹਨੂੰ ਵੇਚ ਦਿੱਤਾ ਜਾਏ। ਔਰ ਇਹਨਾਂ ਦੀ ਕਈ ਕੰਜ਼ਿਊਮਰ ਗਰੁੱਪਸ ਵੱਲੋਂ ਕੰਪੀਟੀਸ਼ਨ ਕਰਕੇ ਬਹੁਤ ਵਿਰੋਧਤਾ ਵੀ ਹੋਈ ਸੀਗੀ ਜਦੋਂ ਇਹ ਪਹਿਲਾਂ ਅਨਾਊਂਸ ਕੀਤਾ ਗਿਆ ਸੀਗਾ। ਪਰ ਕੱਲ੍ਹ ਜਦੋਂ ਉਹਨਾਂ ਦੇ ਸ਼ੇਅਰ ਹੋਲਡਰਸ ਨੂੰ ਵੋਟ ਪਾਉਣ ਦਾ ਮੌਕਾ ਮਿਲਿਆ ਕਿ ਹਾਂ ਸਾਨੂੰ ਵੇਚ ਦੇਣੀ ਚਾਹੀਦੀ ਕੰਪਨੀ ਜਾਂ ਨਹੀਂ, ਅਤੇ ਉਹਨਾਂ ਨੇ ਜੀ ਕਿਹਾ ਵੀ ਇਹਨੂੰ ਵੇਚ ਦੇਣਾ ਚਾਹੀਦਾ ਆ। $40 ਤੋਂ ਉੱਤੇ ਉਹਨਾਂ ਨੂੰ ਟੈਡ ਰੋਜਰਸ ਵਾਲਿਆਂ ਨੇ ਪਰ ਸ਼ੇਅਰ ਦੇ ਹਿਸਾਬ ਨਾਲ ਪੈਸੇ ਦੇਣੇ ਆ। ਉਹਦੇ ਵਿੱਚ ਉਹਨਾਂ ਦਾ ਡੈਟ ਜਿਹੜਾ ਹੈਗਾ ਕਰਜ਼ਾ ਉਹ ਵੀ ਟੈਡ ਰੋਜਰਸ ਨੇ ਪਿਕ ਕਰਨਾ ਹੈਗਾ। ਪਰ ਇਹ ਸ਼ੁਰੂਆਤ ਹੋਈ ਆ ਹੁਣ। ਵੈਸੇ ਜਿਹੜੇ ਸ਼ਾਹ ਪਰਿਵਾਰ ਆ ਉਹਨਾਂ ਨੇ ਧੰਨਵਾਦ ਕੀਤਾ ਸਾਰੇ ਸ਼ੇਅਰ ਹੋਲਡਰਸ ਦਾ ਕਿ ਤੁਸੀਂ ਇੰਨਾ ਕੌਨਫੀਡੈਂਸ ਸ਼ੋਅ ਕੀਤਾ ਇਸ ਗੱਲਬਾਤ ਲਈ। ਔਰ ਉਹ ਕਹਿੰਦੇ ਵੀ ਇਹ ਕਿਸਮ ਦੀ ਵਰਲਡ ਕਲਾਸ ਕੰਪਨੀ ਜਿਹੜੀ ਆ ਗਾਹਾਂ ਨੂੰ ਬਣੇਗੀ, ਔਰ ਉਹਦੇ ਲਈ ਬੜੇ ਮੌਕੇ ਗਾਹ ਨੂੰ ਵਧੀਆ ਹੋਣਗੇ। ਸਾਰੇ ਦੇਸ਼ ਦੇ ਵਿੱਚ ਨਵੀਆਂ ਜੋਬਸ ਕ੍ਰੀਏਟ ਕੀਤੀਆਂ ਜਾਣਗੀਆਂ ਅਤੇ ਕਾਫੀ ਪੈਸਾ ਜਿਹੜਾ ਜੀ 5G ਨੈਟਵਰਕ ਚਲਾਉਣ ਲਈ ਇੱਥੇ ਇਨਵੈਸਟ ਕੀਤਾ ਜਾਏਗਾ। ਪਰ ਉਦੋਂ ਪਹਿਲਾਂ ਉਹਨਾਂ ਨੂੰ ਜਿਹੜਾ ਗੌਰਮੈਂਟ ਤੋਂ ਆਗਿਆ ਚਾਹੀਦੀ ਆ, CRTC ਤੋਂ ਆਗਿਆ ਚਾਹੀਦੀ ਆ। ਸੋ ਇਹਨਾਂ ਗੱਲਾਂ ਬਾਤਾਂ ਲਈ ਇਹ ਹੁਣ ਪ੍ਰੋਸੈਸ ਚੱਲੇਗਾ ਅਤੇ 2022 ਦੇ ਅੱਧ ਤੱਕ ਉਹ ਕਹਿੰਦੇ ਜੀ ਵੀ ਇਹ ਜਿਹੜੀਆਂ ਉਹਨਾਂ ਨੂੰ ਹੈ ਨੇ ਰਿਕੁਆਇਰਮੈਂਟਸ ਉਹ ਪੂਰੀਆਂ ਕਰ ਦੇਣਗੇ ਅਤੇ ਉਹਨਾਂ ਵੱਲੋਂ ਜਿਹੜੀਆਂ ਸਾਰੀਆਂ ਹੀ ਇਹ ਰੈਗੂਲੇਟਰੀ ਬੋਡੀਜ਼ ਹੈਗੀਆਂ ਉਹਨਾਂ ਵੱਲੋਂ ਹੁੰਗਾਰਾ ਮਿਲ ਜਾਏਗਾ ਅਤੇ ਇਹ ਕੰਪਨੀ ਇੱਕ ਬਣ ਜਾਏਗੀ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।